बिस्मिल्लाहिर्रहमानिर्रहीम, अस्सलाम वालेकुम। कैसे हैं आप? सब उम्मीद का दिया साहब कैसे होंगे। अल्लाह ताला आपको खुश रखे, हर आने वाले दुख तकलीफ तो निजात दे। सदवान आज का व्लॉग शुरू कर दें। शुरू करने पर छोटी अर्ज कर दें, जो मेरे भैन बिस्तर नवे ने जिन्हें सारा साजदा फैमिली व्लॉग चैनल सबसक्राइब नहीं किया, सबसक्राइब करो, बैल आइकन को लाजमी प्रेस करो ताकि साड़ी आने वाली हर नई वीडियो का नोटिफिकेशन मेरे भैन भाइयों को टाइम तक पहुँच सके। अज की वीडियो में कुछ इस तरह जी, मेरे भैन भरावान ने मेरे ना रहना, प्लीज़ मेरी वीडियो पूरी वाच करनी है ताकि जो पूरी वीडियो देखेंगे तो मेरे भैन भाई ने पता चल सकेगा कि साड़ा अज का व्लॉग कैसा कैसा नहीं। और गला भी मेरा खराब होया हो, क्यों कि जुल्कनैन की भी तबीयत ठीक नहीं हैगी, उदा करके जो बच्चा बीमार हो माँ सब तो पहले बीमार हो जाती है। तो जुल्कनैन बुखार आ काफ़ी शदीद, तो बुखार नहीं उतरिया, तो इंशाल्लाह तला कोशिश करा, अल्लाह ने चाहिए तो शाम को डॉक्टर चेक करवावे। सुते उठे सीए तो मैं क्या चलो असं नाश्ता वगैरह बना लीए, तो जो अपने घर की रूटीन हो अपने भैन भरावान शेयर करते हैं। तो जुल्कनैन जी इदा वा कि वो वास्ते मेरे भैन भरावान ने बहुत ज़्यादा दुआ करनी है। एक अंधा बच्चा मेरे नाल गया सी गाँव जाके ने मगरब का टाइम सगा, मगरब की अजान तो बाद आराम नलके थले वड़ के आप भी नहा लिया कपड़े सने, अजान भी नहीं लाता कपड़े सने। उतो जरा सगा कि रात को सुता वा तो खांसी आने लग गई, अगले दिन उठा वा सवेर बुखार हो ठंड लग गई। हूँ कहता भी मैं अंडा नहीं खाना, वो मैं अंडा दुध में फेंट के तो फिर इनू दे रही हाँ, उदा नहीं खा रहा। कहता मैं नहीं खाना, भी मैं दुध में फेंट के पता नहीं लगता, फिर मैं चमचिया नाल खिला दिनी इनू ना, पिला दिनी बल्कि चमची तेना पिलानी है दवाई करके ना, मैं दवाई है पीला पीला फिर खैर पी जाता वा। तो रात भी तबीयत जानी कि काफ़ी ज़्यादा खराब रही मेरे बेटे की। तो बस मेरी भी सारे भैन भरावान अगे एक गुजारिश आ कि तुम जरा भी मेरे भैन मेरे बेटे वास्ते दुआ करो कि अल्लाह नूं सेहत दे, जल्द तो जल्द अल्लाह करे ठीक हो जाए। तो जिमें पहले माशाल्लाह हसदा खेलता सीगा कि वह तो हस मुखी बहुत ज़्यादा वा, तो उस तरह ही फिर अपने जरा रंग चावे सिगड़े, लेकिन महसूस करता वा कि हस जो तबीयत ठीक होंगी आ उदो हसदा खेलता भी है, गलबात भी कद तबीयत खराब होंगी ना उदो फिर लेट जाता वा। तो मैं सही रात तबीयत काफ़ी ज़्यादा खराब रही है, जो मैं कभी सौं गई कभी उठ गई, लेकिन ज़्यादातर मैं जागती रही हाँ, इस करके मेरा ना थोड़ा जहा गला खुद का भी खराब होया वा। कि सारी गल जो माँ बच्चा बीमार हो तो माँ तो बच्चे तो पहले बीमार हो जाती है। तो बाकी अल्लाह पाक मेरे बेटे ने तंदुरुस्ती दे सेहत दे, तो अल्लाह पाक हर दी माँ का जरा भी साया बच्चों ने सलामत रखे, बाप का भी सराया सलामत रखे, तो अल्लाह सुना औलाद का भी अपने माँ बाप को कोई दुख ना दिखावे। मेरी हमेशा ही अपने सोने रब दे अगे यही दुआ होंगी है कि अल्लाह सुना इस औलाद का कोई दुख ना दिखाई, क्योंकि मैं दुख देखने जोगी नहीं हैगी औलाद दे, मैं दुख नहीं सह सकांगी। तो अल्लाह पाक मेरे बच्चों अपने विजोई मान च रखे, अल्लाह सुना हर एक बच्चे ने विजोई मान च रखे, तो अल्लाह किसी सदके मेरे बच्चों ने विजोई मान च रखे। चलो जी मैं नाश्ता वस्ता बनानी हाँ, तो खाना जरा बनाने अपने भैन भरावान मैं शेयर कर दी हाँ। माशाल्लाह जी हाँ उपर रख ली है लसन और सबज मिर्च पीस के मैं हल्च ऐड कर दी है, हम ये आयल पानी इसमें कर देते हैं साग गर्म, साग की कटोरी आइसक्रीम पैन करो, यह डब्बा आया सीगा आपका कोलो, उन्होंने बर्फ वाले खाने च रखा फ्रीज कर दिता सी, तो जरा उपर थोड़ा थोड़ा पानी भी आया हुआ चलो, लेकिन बर्फ बनया पाया बिल्कुल ना। तो यह वाला जो नाल मैं सैन लिया सीगा, यह कटोरी वाला जरा ताज़ा वा, लेकिन थोड़ा ने काफ़ी बड़ी कटोरी माशाल्लाह जी, मैं क्या चलो मैं गर्म कर लव और हूँ मैं आयल में पाता वा चीनी पाने के डब्बे में, थोड़ा चीनी पूरी ऐस डब्बे पाई है, डब्बा मैं भर लिया छोटा जिना डब्बा वा, अजकल चीजा में बरकत हो जाएगी चीजा में बरकत हो जाए। मैं नाश्ता बनानी है तो सुबह भी दे दी रूटीन अपने भैन भरावान शेयर कर दूँ, चावल नाल मैं क्या साग गर्म कर लूँगी, नाल चावल जोड़े गर्म कर लूँगी ताकि चावल का नाश्ता करा, रोटी में बनावे ताकि चावल जोड़े ने साठ किलो चावल खत्म करा।
ਅਸੀਂ ਬਾਅਦ ਤੇ ਗਏ ਸੀਗੇ, ਚਾਵਲ ਉੱਧਰੋਂ ਆਏ ਸੀਗੇ ਅਤੇ ਅਸੀਂ ਕਿਹਾ ਚਲੋ ਮੈਂ ਗਰਮ ਕਰ ਦਿੰਦੀ ਸਾਗ ਔਰ ਚਾਵਲ, ਫਿਰ ਅਸੀਂ ਕਰ ਦਿੰਦੇ ਮੇਰੀ ਲੜੀ ਹੋ ਗਈ ਹੈ, ਮੇਰੇ ਵਿੱਚ ਮੈਂ ਥੋੜ੍ਹਾ ਜਿਹਾ ਨਮਕ ਪਾ ਲਈ ਇਸ ਲੜੇ ਨਾਲ ਰਹੀ ਹਲਕਾ ਜਿਹਾ ਨਮਕ ਪਾਉਂਦੇ ਹਾਂ, ਨਮਕ ਪਾ ਕੇ ਨਮਕ ਦੀ ਕਮੀ ਪੇਸ਼ੀ ਨਾ ਮਾਸ਼ਾਅੱਲਾ ਜੀ ਸਾਗ ਬਹੁਤ ਬਿਹਤਰੀਨ ਤਿਆਰ ਹੋ ਗਿਆ, ਘੇ ਵੀ ਛੋੜ ਦਿੱਤਾ ਸਾਗ ਨੇ ਬਿਲਕੁਲ, ਘੇ ਵੀ ਉੱਪਰ ਪਾ ਗਿਆ, ਵੈਸੇ ਮੈਂ ਨਾਲ ਜ਼ਿਆਦਾ ਨਹੀਂ ਪਾਉਂਦੀ ਹੈਗੀ ਫਿਰ ਵੀ ਬਹੁਤ ਟੇਸਟੀ ਦੇਖੋ ਜੀ ਮਾਸ਼ਾਅੱਲਾ, ਧਨੀਆ ਪਾਉਂਦੇ ਧਨੀਆ ਪਾ ਕੇ ਉਸ ਤੋਂ ਬਾਅਦ ਵਿੱਚ ਮਿਰਚੇ ਪਾਉਂਦੀ ਧਨੀਆ ਵੀ ਪਾ ਤਾ ਵਿੱਚ, ਸਾਗ ਬਿਲਕੁਲ ਗਰਮ ਹੋ ਗਿਆ, ਹੁਣ ਸਾਗ ਨੂੰ ਉਤਾਰਦੀਆਂ ਜੀ ਮਿਰਚੇ, ਬਹੁਤ ਪਿਆਰਾ ਬਣਦੇ ਮਾਸ਼ਾਅੱਲਾ ਬਹੁਤ ਹੀ ਜਿਹੜੀ ਬਣਦੇ ਸਾਗ, ਹੁਣ ਕਰਦੀ ਹਾਂ ਚਾਵਲ ਗਰਮ ਮਾਸ਼ਾਅੱਲਾ ਜੀ, ਚਾਵਲ ਉੱਪਰ ਰੱਖ ਲੈਣੇ ਸਾਗ ਉਤਾਰ ਕੇ ਨੀਚੇ ਰੱਖਤਾ, ਚਾਵਲ ਉੱਪਰ ਰੱਖ ਲੈਣੇ ਔਰ ਮੈਂ ਹੁਣ ਚਾਵਲ ਗਰਮ ਕਰਦੀ ਹਾਂ, ਚਾਵਲ ਗਰਮ ਕਰਕੇ ਉੱਪਰ ਸਾਗ ਪਾ ਕੇ ਚਾਵਲ ਖਾਂਦੇ ਹਾਂ, ਚਾਵਲ ਜਿਹੜੇ ਆ ਸਾਗ ਚਾਵਲ ਜਾਂ ਕੜੀ ਚਾਵਲ ਬਹੁਤ ਮਜ਼ੇ ਦੇ ਲੱਗਦੇ ਨੇ ਅਤੇ ਬਹੁਤ ਜ਼ਿਆਦਾ ਦਿਲ ਕਰ ਰਿਹਾ ਸੀ ਮੈਂ ਤਾਂ ਫਿਰ ਸਾਗ ਪਿਆ ਸੀਗਾ, ਮੈਂ ਤਾਂ ਨਾਲ ਗਰਮ ਕਰ ਲੈਂਦੀ ਹਾਂ ਅਤੇ ਪਾ ਕੇ ਉੱਪਰ ਚਾਵਲ ਖਾਵਾਂਗੇ, ਚਾਵਲ ਉੱਪਰ ਪਾ ਕੇ ਨਾ ਬਹੁਤ ਅੱਛੇ ਲੱਗਦੇ ਨੇ, ਚਾਵਲ ਵੀ ਮੇਰੇ ਗਰਮ ਹੋ ਰਹੇ ਨੇ ਮਾਸ਼ਾਅੱਲਾ, ਗਰਮ ਹੋ ਗਿਆ ਅੱਛੇ ਤਰੀਕੇ ਨਾਲ ਇਹ ਕਰ ਲਿਆ ਮਾਸ਼ਾਅੱਲਾ, ਚਾਵਲ ਵੀ ਗਰਮ ਹੋ ਗਏ ਨੇ, ਲੱਕ ਵੀ ਚੜ੍ਹਾ ਕੇ ਚੁੱਲ੍ਹਾ ਮੈਂ ਬੰਦ ਕਰਤਾ ਉਹ ਗਰਮ ਹੋ ਗਿਆ, ਔਰ ਦੋਵੇਂ ਪਲੇਟ ਦੇ ਵਿੱਚ ਬਾਹਰ ਪਤਾ ਨਹੀਂ ਕੌਣ ਆਇਆ, ਮਾਸ਼ਾਅੱਲਾ ਜੀ ਚਾਵਲ ਮੈਂ ਗਰਮ ਕਰ ਦਿੱਤੇ ਨੇ, ਜ਼ੈਨ ਦੇ ਪਾਪਾ ਵੀ ਸਾਗ ਪਾ ਕੇ ਚਾਵਲ ਖਾਣ ਲੱਗੇ ਨੇ, ਅਸਲਾਮ ਅਲੈਕੁਮ, ਮੈਂ ਕਿਹਾ ਜੀ ਸੁਬਹ ਸੁਬਹ ਸਾਗ ਚਾਵਲਾਂ ਦਾ ਖਾ ਲਈਏ, ਦੇਖ ਕਿੱਦਾਂ ਦੀ ਰੈਸਪੀ ਲੱਗਦੀ ਜੀ, ਬੜੇ ਜ਼ਬਰਦਸਤ ਮੈਂ ਖਾ ਕੇ ਹਟੀ ਹਾਂ, ਬਹੁਤ ਮਜ਼ੇ ਦੇ ਲੱਗੇ, ਬੜੇ ਜ਼ਬਰਦਸਤ, ਆਏ ਹੋਏ ਮੂੰਹ ਸਾਰੇ, ਹਾਂਜੀ ਕਿੱਦਾਂ ਦੇ ਲੱਗੇ ਚਾਵਲ, ਚਾਵਲ ਖਾ ਰਹੇ ਸੀ ਜੀ ਮੂੰਹ ਸਾਰੇ ਆ, ਚਾਵਲ ਗਰਮ ਜ਼ਿਆਦਾ ਸੀ, ਤੁਸੀਂ ਦੱਸਿਆ ਨਹੀਂ ਮੈਂ ਕਿਹਾ ਯਾਰ ਚਾਵਲ ਨਾਲ ਬਣੇ, ਬੰਦਾ ਸਬਰ ਨਾਲ ਚੀਜ਼ ਖਾ ਲੈਂਦਾ ਕੋਈ ਗੱਲ ਨਹੀਂ, ਦੇਰ ਹੋ ਗਈ ਤਾਂ ਕੀ ਹੋ ਗਿਆ, ਲੇਕਿਨ ਕਮ ਸੇ ਕਮ ਹੁਣ ਫੂਕ ਕੇ ਦੇ ਜੀ ਮੈਂ ਉੱਪਰ ਰੱਖ ਲਈਆ ਜੀ, ਵਿੱਚ ਦੋ ਘਾੜ ਕਰਦੇ ਸਾਰੀ ਮਲਾਈ ਵਿੱਚ ਚਲ ਗਈ, ਫਿਰ ਉਤਾਰਦੇ ਦੁਪਹਿਰ ਕਰਦੇ ਚਲੋ ਜੀ ਚਾਏ ਬਣਾਉਂਦੇ ਹਾਂ, ਚਾਏ ਜਿਹੜਾ ਸੀਗਾ ਦੁੱਧ ਮੈਂ ਦੁੱਧ ਕਰ ਲਿਆ, ਉਹਦੇ ਵਿੱਚ ਪਾਣੀ ਥੋੜ੍ਹਾ ਜਿਹਾ ਪਾ ਲਈਏ ਹੋਰ ਫਿਰ ਚਾਏ ਬਣਾਉਂਦੇ, ਮਾਸ਼ਾਅੱਲਾ ਜੀ ਮਾਸ਼ਾਅੱਲਾ ਜੀ ਚਾਏ ਬਿਲਕੁਲ ਤਿਆਰ ਹੋ ਗਈ, ਚਾਏ ਪੱਕ ਗਈ ਹੈ, ਚਾਏ ਹੁਣ ਪਾ ਲੈਂਦੇ ਜੀ ਕੱਪਾਂ ਦੇ ਵਿੱਚ, ਚਾਏ ਜੀ ਮਾਸ਼ਾਅੱਲਾ ਤਿਆਰ ਹੋ ਗਈ, ਤਿੰਨ ਕੱਪ ਚਾਏ ਦੇ ਮੈਂ ਬਣਾ ਲਏ, ਇੱਕ ਮੇਰਾ ਇੱਕ ਜ਼ੈਨ ਦੇ ਪਾਪਾ ਦਾ ਇੱਕ ਨਾਲ ਰਫਸ ਆਇਆ ਵਾ ਰਜ਼ਵਾਨ ਬੇਟਾ ਉਹਦਾ ਵਾ, ਤਿੰਨ ਕੱਪ ਚਾਏ ਦੇ ਸਭ ਤੋਂ ਪਹਿਲਾਂ ਮੈਂ ਚਾਏ ਦੇ ਕੇ ਆਵਾਂਗੀ, ਲੇਕਿਨ ਬਾਅਦ ਵਿੱਚ ਚਾਏ ਦੇ ਆਵਾਂਗੇ ਪਹਿਲੇ ਕਿਚਨ 'ਚ ਖਿਲਾਵਾ ਦੇਖੋ ਕਿੰਨਾ ਪਿਆ ਵਾ, ਦੇਖੋ ਮਾਸ਼ਾਅੱਲਾ ਜ਼ੁਲਕਰਨੈਨ ਨੂੰ ਬੁਖਾਰ ਆ, ਜ਼ੁਲਕਰਨੈਨ ਰੋ ਰਿਹਾ ਵਾ ਕਾਫੀ ਜ਼ਿਆਦਾ ਖਿਲਾਰਾ ਵਾ, ਕਿਚਨ 'ਚ ਵੀ ਪਿਆ ਹੋਇਆ ਅਤੇ ਮੈਂ ਗਈ ਹੋਈ ਸੀਗੀ ਅਤੇ ਮਗਰੋਂ ਰੋਟੀ ਜਿਹੜੀ ਟੁਕੜੇ ਬੱਚਿਆਂ ਨੇ ਉਹ ਕੀਤੇ ਨੇ, ਦੁੱਧ ਦੁੱਧ ਲੈ ਕੇ ਅਸੀਂ ਖਾਂਦੀ ਹੋਈ ਹੈ, ਅਤੇ ਮਾਸ਼ਾਅੱਲਾ ਇਸ ਸਾਈਡ 'ਤੇ ਜਿਹੜਾ ਬਰਤਨ ਧੋ ਰਹੇ ਨੇ ਧੋ ਧੋ ਕੇ ਮੇਰੀ ਸ਼ਹਿਜ਼ਾਦੀ ਰੱਖ ਰਹੀ ਹੈ ਪਰੇ, ਫਿਰ ਉਸ ਤੋਂ ਬਾਅਦ ਵਿੱਚ ਕਿਚਨ ਵਗੈਰਾ ਸਾਫ਼ ਕਰੇਗੀ, ਇੱਦਾਂ ਫਾਤਮਾ ਵਾਲੇਕੁਮ ਸਲਾਮ, ਅੱਜ ਤਾਂ ਬੜੀ ਸੋਹਣੀ ਲੱਗਦੀ ਪਈ, ਕਿੱਦਾਂ ਸੋਹਣੀ ਲੱਗਦੀ ਪਈ ਤੁਹਾਨੂੰ ਧੋਤੀ ਧੋਤੀ, ਮੇਰੀ ਤੀਨ ਬਾਸ਼ਾ ਮਾਸ਼ਾਅੱਲਾ ਬਹੁਤ ਅੱਛੇ ਅੱਛੇ ਨਾਲ ਅੱਛੇ ਤਰੀਕੇ ਨਾਲ ਘਰ ਸੰਭਾਲਿਆ ਸੀ, ਮੇਰੇ ਮਗਰੋਂ ਆਉਣ ਲਈ ਸਾਰੇ ਮੈਂ ਨਾਸ਼ਤਾ ਬਣਾਉਣ ਲੱਗ ਗਈ ਹਾਂ, ਤੁਹਾਨੂੰ ਫਟਾਫਟ ਕਿਚਨ 'ਚ ਵੜ ਕੇ ਸਾਰੀ ਮਾਸ਼ਾਅੱਲਾ ਕਿਚਨ
ਵੀ ਸਭ ਤੋਂ ਪਹਿਲੇ ਬਰਤਨ ਉਠਾ ਰਹੀ, ਬਰਤਨ ਉਠਾ ਕੇ ਧੋ ਕੇ ਫਿਰ ਸਭ ਤੋਂ ਬਾਅਦ ਵਿੱਚ ਬਰਤਨ ਧੋ ਕੇ ਨੀਟ ਕਰਕੇ ਫਿਰ ਸਾਰਾ ਖਲਾਰਾ ਚੱਕੇਗੀ। ਆ ਡੱਬੇ ਵਗੈਰਾ ਵੀ ਸਾਫ਼ ਕਰਕੇ ਰੱਖਣੇ ਨੇ, ਆ ਥੋੜ੍ਹਾ ਦੁੱਧ ਬਚ ਗਿਆ ਵਾ ਇਹਦੇ ਵਿੱਚ ਵੀ ਪਾ ਕੇ, ਠੀਕ ਹੈ ਥੋੜ੍ਹੀ ਚਾਏ ਬਚ ਗਈ, ਨਹੀਂ ਤਾਂ ਚਾਏ ਬਚ ਗਈ ਥੋੜ੍ਹੀ ਜਿਹੀ ਪੀ ਲੈਣਾ ਫਿਰ ਡੇਗ ਚ ਕਿੱਦਾਂ ਕਾਲੀ ਹੋਈ ਪਈ। ਔਰ ਮੈਂ ਲੈ ਕੇ ਜਾਂਦੀ ਹਾਂ ਜੀ ਬਾਹਰ ਚਾਏ, ਜਾ ਕੇ ਚਾਏ ਦੀ ਨਜ਼ਰ ਰੁਕਣਾ ਦੇਰੀ ਕਿਉਂ ਰੁਕਦਾ ਪਿਆ। ਫਿਜ਼ਾ ਫਾਤਮਾ ਬਹਿ ਗਈ ਕਿਤਾਬਾਂ ਲੈ ਕੇ, ਆਪਣੀਆਂ ਕਿਤਾਬਾਂ ਪੜ੍ਹਨ ਦੇਈ ਹੈ। ਵਾਲੇਕੁਮ ਸਲਾਮ, ਜ਼ੁਲਕਰਨਾ ਰੋ ਰਿਹਾ, ਜ਼ੁਲਕਰਨਾ ਨਾ ਬੁਖਾਰ ਨਹੀਂ ਉਤਰਿਆ ਹੈ ਨਾ। ਹਾਂਜੀ ਰਿਜ਼ਵਾਨ ਚਾਏ ਪੀ ਲਓ ਬੇਟਾ, ਤੁਸੀਂ ਵੀ ਚਾਏ ਲੈ ਲਿਓ, ਫਿਰ ਚਾਏ ਕੱਪ ਨੂੰ ਉਠਾ ਕੇ ਨਾਸ਼ਤਾ ਵੀ ਬਣਾ ਲਿਆ। ਨਾਸ਼ਤਾ ਬਣਾ ਕੇ ਸਭ ਨੂੰ ਖਵਾ ਕੇ ਅਤੇ ਲੀਲਾ ਫਾਤਮਾ ਕਿਚਨ ਬਰਤਨ ਉਠਾ ਰਹੀ ਹੈ, ਕਿਚਨ ਸਾਫ਼ ਕਰ ਰਹੀ ਹੈ, ਔਰ ਮੈਂ ਚਾਏ ਬਣਾ ਕੇ ਲੈ ਕੇ ਆਈ ਸੀ। ਮੈਂ ਕਿਹਾ ਮੈਂ ਆਪਣੇ ਪਾਪਾ ਕਰਕੇ ਚਾਏ ਪੀਂਦੇ ਹਾਂ, ਅਤੇ ਰਿਜ਼ਵਾਨ ਬੇਟਾ ਵੀ ਆ ਗਿਆ ਸੀ, ਉਹਨਾਂ ਦੇ ਨਾਲ ਚਾਏ ਬਣਾਈ। ਜ਼ੁਲਕਰਨ ਐਨ ਰੋ ਰਿਹਾ, ਜ਼ੁਲਕਰਨ ਐਨ ਹਲੇ ਵੀ ਬੁਖਾਰ ਆ, ਸਿਰ ਨੂੰ ਬੁਖਾਰ ਆ, ਸਿਰ ਦਾ ਬੁਖਾਰ ਨਹੀਂ ਖਤਮ ਹੋਇਆ। ਅੱਜ ਮੈਂ ਕੋਸ਼ਿਸ਼ ਕਰਾਂਗੀ ਇਨਸ਼ਾਅੱਲਾ ਤਾਲਾ ਜ਼ਿੰਦਗੀ ਬਗੈਰ ਹੋਵੇ, ਅਤੇ ਅੱਜ ਮੈਂ ਜਿਹੜਾ ਬੱਚਾ ਨਾ ਸਪੈਸ਼ਲਿਸਟ ਡਾਕਟਰ ਆ ਉਹਨੂੰ ਚੈੱਕ ਕਰਵਾਉਂਦੀ ਹਾਂ, ਜਿਹਦੇ ਸਿਰ ਨੂੰ ਤਾਲਾ ਬੁਖਾਰ ਆ, ਸਿਰ ਤੋਂ ਬੁਖਾਰ ਕਿਉਂ ਨਹੀਂ ਉਤਰਿਆ। ਅਤੇ ਬਾਹਰ ਮਸਾਇਆਂ ਦੇ ਬੱਕਰੀ ਸੂਰੀ ਆ, ਅਤੇ ਉਹਨੇ ਜਿਹੜਾ ਸੀਗਾ ਵੀ ਦਿੰਦੇ ਦਿੱਤੇ ਨੇ, ਛੋਟੇ ਛੋਟੇ ਬਹੁਤ ਜ਼ਿਆਦਾ ਬੋਲ ਰਹੇ, ਪਰ ਬਹਿ ਬਹਿ ਕਰ ਰਹੇ ਆ, ਆਵਾਜ਼ਾਂ ਆ ਰਹੀਆਂ ਵਿੱਚ ਜਿਵੇਂ ਲੋਕ ਆਵਾਜ਼ਾਂ ਆਉਣ, ਅਤੇ ਮਾਜ਼ਰ ਲੋਕ ਕਾਫ਼ੀ ਜ਼ਿਆਦਾ ਦਿੰਦੇ ਜਿਹੜਾ ਵੀ ਉਹ ਬੋਲ ਰਹੇ ਨੇ। ਅਤੇ ਅਸੀਂ ਜੇ ਚਾਏ ਪੀ ਰਹੇ ਹਾਂ, ਜਿਸ ਮੇਰੇ ਭੈਣ ਭਰਾ ਨੇ ਚਾਏ ਪੀਣੀ ਹੈ, ਵੈਲਕਮ ਆਓ, ਵੀਡੀਓ ਪੀਂਦੇ ਹਾਂ, ਅਤੇ ਕਰਦੇ ਸੀ ਆਪਣੀ ਵੀਡੀਓ ਦੇ ਧਿਆਨ, ਮਿਲਾਂਗੇ ਨੈਕਸਟ ਵੀਡੀਓ 'ਚ। ਅੱਛਾ ਜਿਹਾ ਲੋਕ ਲੈ ਕੇ ਮਿਲ ਕੇ ਰੱਖਾਂਗੇ, ਹਾਜ਼ਰ ਹੋਵਾਂਗੇ, ਸਾਨੂੰ ਇਜਾਜ਼ਤ ਸੁਣਨੇ ਵਾਲੇ, ਅੱਲਾ ਹਾਫਿਜ਼।